ਵੈਲਕਮ ਬੈਕ ਟੂ ਸੁਪਨਾ ਸਾਹ ਜੀ। ਜਿਵੇਂ ਤੁਸੀਂ ਜਾਣਦੇ ਹੈਗੇ ਹੋ, ਅੱਜ ਅਸੀਂ ਨਿਊਟ੍ਰੀਸ਼ਨ ਬਾਰੇ ਗੱਲ ਕਰ ਰਹੇ ਹੈਗੇ ਹਾਂ। ਇਹ ਆਪਾਂ ਗੱਲ ਇਨ ਜਨਰਲ ਟਰੱਕਰਸ ਬਾਰੇ ਕਰ ਰਹੇ ਹਾਂ, ਪਰ ਇਹ ਜਿੰਨੀਆਂ ਵੀ ਚੀਜ਼ਾਂ ਅਸੀਂ ਡਿਸਕਸ ਕਰ ਰਹੇ ਹਾਂ ਅਸੀਂ ਘਰੇ ਬੈਠੇ ਵੀ ਕਰ ਸਕਦੇ ਹੈਗੇ ਹਾਂ, ਵੀ ਮੀਲ ਪਲੈਨਿੰਗ ਜਾਂ ਔਨ ਟਾਈਮ ਖਾਣਾ, ਇਹ ਸਭ ਚੀਜ਼ਾਂ ਜਿਹੜੀਆਂ ਅਸੀਂ ਸਾਰੇ ਇਤਿਆਤ ਰੱਖੀਏ ਤਾਂ ਸਭ ਲਈ ਹੀ। ਜੇ ਅਸੀਂ ਔਨ ਟਾਈਮ 3-3 ਘੰਟੇ 'ਤੇ ਖਾਂਦੇ ਹਾਂ ਤਾਂ ਸਾਡੇ ਸਾਰਿਆਂ ਲਈ ਚੰਗਾ ਹੈਗਾ। ਹਰ ਮੀਲ ਦੇ ਅੰਦਰ ਜੇ ਅਸੀਂ ਪ੍ਰੋਟੀਨ ਨੂੰ ਜ਼ਰੂਰੀ ਰੱਖਦੇ ਹਾਂ, ਜਿਵੇਂ ਕਿ ਅਸੀਂ ਪ੍ਰੋਟੀਨ ਪਿੰਨੀਆਂ ਬਾਰੇ ਗੱਲ ਕੀਤੀ ਹੈਗੀ ਹੈ, ਜਾਂ ਫਿਰ ਓਟ ਬਾਰੇ ਗੱਲ ਕੀਤੀ ਹੈ, ਓਵਰਨਾਈਟ ਓਟਸ ਬਾਰੇ ਗੱਲ ਕੀਤੀ ਹੈਗੀ ਹੈ, ਜਾਂ ਐਗ ਪ੍ਰੋਟੀਨਸ ਬਾਰੇ ਗੱਲ ਕੀਤੀ ਹੈਗੀ ਹੈ, ਫਿਰ ਤਾਂ ਬ੍ਰੈਕਫਾਸਟ, ਤਾਂ ਅਸੀਂ ਸਾਰੇ ਜੇ ਖਿਆਲ ਰੱਖੀਏ ਤਾਂ ਐਕਸੈਸਿਵ ਪ੍ਰੋਟੀਨ ਇਨ ਐਵਰੀ ਮੀਲ, ਜੇ ਪ੍ਰੋਟੀਨ ਨੂੰ ਹਰ ਡਾਇਟ 'ਚ ਜੇ ਰੱਖਦੇ ਹਾਂ ਤਾਂ ਉਸ ਨਾਲ ਇਹ ਹੁੰਦਾ ਹੈਗਾ ਕਿ ਸਾਡੀ ਜਿਹੜੀ ਕਾਰਬ ਦੀ ਇਨਟੇਕ ਥੋੜ੍ਹੀ ਘੱਟ ਜਾਂਦੀ ਹੈ, ਅਤੇ ਜਦੋਂ ਕਾਰਬ ਦੀ ਇਨਟੇਕ ਘੱਟਦੀ ਹੈਗੀ ਹੈ, ਸ਼ੂਗਰ ਲੈਵਲਸ ਜਿਹੜੇ ਨੇ ਉਹ ਮੇਨਟੇਨ ਰਹਿੰਦੇ ਹੈਗੇ ਨੇ, ਬਾਡੀ ਫੈਟ ਮੇਨਟੇਨ ਰਹਿੰਦਾ ਹੈਗਾ। ਅਤੇ ਸਿਟਿੰਗ ਜੋਬਸ ਇਕੱਲੀ ਸਿਰਫ ਟਰੱਕਰਸ ਦੇ ਲਈ ਨਹੀਂ, ਉਹ ਜਿਹੜੇ ਇਨਸਾਨ ਸਾਡੇ ਵਰਗੇ ਆਫਿਸਿਸ ਦੇ ਵਿੱਚ ਵੀ ਕੰਮ ਕਰਦੇ ਨੇ, ਉਹ ਵੀ ਜੇ ਇਸ ਚੀਜ਼ ਦਾ ਖਿਆਲ ਰੱਖਣ ਤਾਂ ਬੈਠਦੇ ਰਹਿਣ ਦੇ ਨਾਲ ਉਹਨਾਂ ਦਾ ਵੀ ਵਜ਼ਨ ਜਿਹੜਾ ਉਹ ਕੰਟਰੋਲ 'ਚ ਰਹਿੰਦਾ ਹੈਗਾ। ਸੋ ਵੀ ਵਰ ਟਾਕਿੰਗ ਅਬਾਊਟ ਪ੍ਰੋਟੀਨ ਇਨ ਆਵਰ ਡਾਇਟ, ਅਤੇ ਆਪਾਂ ਬ੍ਰੈਕਫਾਸਟ ਦੀ ਗੱਲ ਕੀਤੀ। ਲੰਚ ਦੇ ਅੰਦਰ ਤੁਸੀਂ ਚਿਕਨ ਹੋ ਗਿਆ ਜਾਂ ਟੂਨਾ ਫਿਸ਼ ਹੋ ਗਈ, ਇਫ ਯੂ ਗਾਈਜ਼ ਆਰ ਨੋਨ ਵੈਜੀਟੇਰੀਅਨ। ਸੇਮ ਸਫਰ ਦੇ ਵਿੱਚ ਵੀ ਜੇ ਆਪਾਂ ਗੱਲ ਕਰਦੇ ਹਾਂ ਵੈਜੀਟੇਰੀਅਨ ਵਾਸਤੇ, ਤਾਂ ਉਹ ਬੀਨਸ ਸਪਰਾਊਟਸ ਲੈ ਸਕਦੇ ਆ, ਬੀਨਸ ਲੈ ਸਕਦੇ ਹੈਗੇ, ਸੋਇਆਸ ਲੈ ਸਕਦੇ ਹੈਗੇ, ਟੋਫੂ ਲੈ ਸਕਦੇ ਆ, ਪਨੀਰ ਲੈ ਸਕਦੇ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਪ੍ਰੋਟੀਨ ਸੋਰਸਿਸ ਹੈਗੀਆਂ, ਜਿਹੜੀਆਂ ਕਿ ਤੁਸੀਂ ਆਪਣੇ ਕਾਰਬਸ ਦੇ ਨਾਲ ਲੈ ਸਕਦੇ ਹੈਗੇ ਬੈਲੈਂਸ ਕਰਕੇ। ਦੇਰ ਇਜ਼ ਵਨ ਮੋਰ ਥਿੰਗ ਅਬਾਊਟ, ਜਦੋਂ ਆਪਾਂ ਡਾਇਟ ਦੇ ਵਿੱਚ ਆਉਂਦੇ ਹੈਗੇ ਹਾਂ, ਇੱਕ ਇਸ਼ੂ ਹੋਰ ਆਉਂਦਾ ਹੈਗਾ, ਬਿਕੋਜ਼ ਆਫ ਆਲ ਦਿਸ ਸਿਟਿੰਗ ਜੋਬ ਪੇਸ਼ੈਂਟ ਯੂਜਲੀ ਗੋ ਕੋਨਸਟੀਪੇਟਡ, ਐਂਡ ਕੋਨਸਟੀਪੇਸ਼ਨ ਜਿਹੜੀ ਇੱਕ ਮੇਜਰ ਹੈਲਥ ਇਸ਼ੂ ਹੈਗਾ, ਜਿਹੜਾ ਕਿ ਗੱਟ ਫਲੋਰਾ ਵੀ ਖਰਾਬ ਕਰਦਾ, ਪੇਟ ਨੂੰ ਵੀ ਖਰਾਬ ਕਰਦਾ, ਤੰਗ ਕਰਦਾ। ਸੋ ਉੱਥੇ ਸਾਨੂੰ ਇਹ ਵੀ ਖਿਆਲ ਰੱਖਣਾ ਹੈਗਾ ਕਿ ਹਰ ਖੁਰਾਕ ਦੇ ਅੰਦਰ ਜੇ ਸਾਡੇ ਪ੍ਰੋਟੀਨ ਹੈਗਾ ਤਾਂ ਫਾਈਬਰ ਵੀ ਹੋਣਾ ਜ਼ਰੂਰੀ ਹੈ। ਸੋ ਵਟ ਕੁਡ ਬੀ ਦ ਗੁੱਡ ਸੋਰਸਿਸ ਆਫ ਫਾਈਬਰ ਫੋਰ ਦ ਪੇਸ਼ੈਂਟ? ਰਾਈਟ, ਸੋ ਆਪਣੀ ਇਨਸੋਲਿਊਬਲ ਅਤੇ ਸੋਲਿਊਬਲ ਫਾਈਬਰਸ ਵੀ ਹੈਗੀਆਂ ਆ। ਸੋਲਿਊਬਲ ਫਾਈਬਰਸ ਆਪਾਂ ਅੱਗੇ ਗੱਲ ਕੀਤੀ ਸੀ, such as oats, ਉਹਦੇ ਵਿੱਚ ਵੀ ਹੁੰਦਾ ਹੈਗਾ ਆ, ਐਂਡ ਯੂ ਨੋ ਫਲੈਕਸ ਸੀਡਸ ਵਿੱਚ ਵੀ ਸੋਲਿਊਬਲ ਫਾਈਬਰ ਹੁੰਦਾ ਆ, ਫਲੈਕਸ ਸੀਡ ਜਿਹੜੀ ਆਪਣੀ ਅਲਸੀ ਹੁੰਦੀ ਆ, ਇਹ ਜਿਹੜੀਆਂ ਚੀਜ਼ਾਂ ਹੈਗੀਆਂ ਆ, ਦੇ ਆਲਸੋ ਹੈਲਪ ਵਿਦ ਆਰ ਕੋਲੈਸਟ੍ਰੋਲ ਲੈਵਲਸ, ਰਾਈਟ? ਸੋ ਉਹ ਵੀ ਕਾਫੀ ਇੰਪੋਰਟੈਂਟ ਹੈ। ਜਿਹੜੀ ਇਨਸੋਲਿਊਬਲ ਫਾਈਬਰਸ ਜਿਹੜੇ ਸਾਡੇ ਵੈਜੀਟੇਬਲਸ ਤੋਂ ਆਉਂਦੀ ਹੈਗੀ ਆ, ਜਿਹੜਾ ਉਹਦਾ ਰਫੇਜ ਪ੍ਰੋਵਾਈਡ ਕਰਦਾ ਹੈਗਾ ਆ, ਉਹ ਇੱਕ ਤਾਂ ਛਿਲਕਾ ਜਿਹੜਾ ਹੁੰਦਾ ਆ, ਉਹ ਇੱਕ ਤਾਂ ਸਾਨੂੰ ਫੁੱਲ ਮਹਿਸੂਸ ਕਰਾਉਂਦਾ ਹੈਗਾ ਆ, ਐਂਡ ਆਲਸੋ ਪਾਣੀ ਨੂੰ ਬਾਇੰਡ ਕਰਦਾ ਹੈਗਾ, ਤਾਂ ਕਿ ਜਿਹੜਾ ਸਾਡਾ ਸਟੂਲ ਹੈਗਾ ਉਹਨੂੰ ਫੁੱਲ ਰੱਖਦਾ ਹੈਗਾ, ਐਂਡ ਇਟਸ ਈਜ਼ੀਅਰ ਟੂ ਪਾਸ ਐਜ਼ ਵੈਲ, ਰਾਈਟ? ਬਿਲਕੁਲ ਜੀ, ਬਿਕੋਜ਼ ਅਸੀਂ ਇਹ ਨੋਟ ਕੀਤਾ ਹੈਗਾ ਵੀ ਇਸ ਪ੍ਰੋਫੈਸ਼ਨਲ ਜਿਹੜੇ ਇਸ ਕਿੱਤੇ ਨਾਲ ਜੁੜੇ ਹੋਏ ਇਨਸਾਨ, ਚਾਹੇ ਉਹ ਮੇਲ ਜਾਂ ਫੀਮੇਲ ਨੇ, ਲੌਂਗ ਸਿਟਿੰਗ ਹੁੰਦੀ ਹੈ, ਕਈ ਵਾਰੀ ਉਹਨਾਂ ਨੂੰ ਆਪਣੀ ਨੇਚਰ ਕਾਲ ਨੂੰ ਹੋਲਡ ਵੀ ਕਰਨਾ ਪੈਂਦਾ ਹੈਗਾ, ਬਿਕੋਜ਼ ਦੇ ਆਰ ਔਨ ਦ ਰੋਡ, ਉਹਨਾਂ ਨੂੰ ਕਿਤੇ ਵਾਸ਼ਰੂਮ ਨਹੀਂ ਮਿਲ ਰਿਹਾ ਹੈਗਾ, ਉਸ ਨਾਲ ਕੋਨਸਟੀਪੇਸ਼ਨ ਹੁੰਦੀ ਹੈ। ਕਬਜ਼ੀ ਜਿਹੜੀ ਹੈ, ਸਿਰਫ ਇਹ ਨਹੀਂ ਹੈ ਕਿ ਸਟੂਲ ਨਹੀਂ ਆ ਰਿਹਾ, ਦੂਜੇ ਪਾਸੇ ਹਾਰਡ ਹੋਣ ਦੇ ਨਾਲ ਸਟੂਲ ਪਾਸ ਕਰਨ ਲੱਗੇ, ਬਵਾਸੀਰ ਹੋ ਗਈ ਜਾਂ ਫਿਸ਼ਰਸ ਹੋ ਗਏ, ਇਹਨੂੰ ਫਿਸ਼ਰਸ ਹੋ ਗਏ, ਇਹ ਸਭ ਚੀਜ਼ਾਂ ਵੀ ਪੇਸ਼ੈਂਟ ਨੂੰ ਤੰਗ ਕਰਦੀਆਂ ਹੈਗੀਆਂ ਨੇ। ਸੋ ਜੇ ਅਸੀਂ ਫਾਈਬਰ ਚੰਗਾ ਰੱਖੀਏ ਆਪਣੀ ਖੁਰਾਕ ਦੇ ਅੰਦਰ, ਜਿਸ ਦੇ ਅੰਦਰ ਸੋਲੂਬਲ ਐਂਡ ਸੋਲੂਬਲ ਫਾਈਬਰ ਦੀ ਜਿਸ ਲਈ ਤੁਹਾਨੂੰ ਗੱਲ ਕੀਤੀ, ਸੋ ਕਹਿਣ ਤੋਂ ਭਾਵ ਹੈਗਾ ਵੀ ਜੇ ਆਪਾਂ ਫਰੂਟਸ ਲੈਣ ਲੱਗੇ ਹੈਗੇ ਹਾਂ ਤਾਂ ਫਰੂਟਸ ਦੇ ਅੰਦਰ ਛਿਲਕੇ ਦੇ ਨਾਲ ਜੇ ਅਸੀਂ ਫਰੂਟਸ ਲੈਂਦੇ ਹਾਂ ਤਾਂ ਮੋਰ ਫਾਈਬਰ ਗੋਜ਼ ਇਨ ਅਵਰ ਬਾਡੀ। ਜੇ ਆਪਾਂ ਐਪਲ ਖਾਣ ਲੱਗੇ ਹਾਂ, ਚੰਗੀ ਤਰ੍ਹਾਂ ਉਹਨੂੰ ਵਾਸ਼ ਕਰ ਲਈਏ, ਆਪਾਂ ਉਹਨੂੰ ਵਿਨੇਗਰ ਦੇ ਪਾਣੀ 'ਚ ਵੀ ਧੋ ਕੇ ਰੱਖ ਸਕਦੇ ਹੈਗੇ ਹਾਂ, ਤਾਂ ਕਿ ਉਹਦੇ ਉੱਤੇ ਕੋਈ ਵੀ ਕੈਮੀਕਲ ਜਾਂ ਕੁਛ ਨਹੀਂ, ਰੈਜ਼ੀਡਿਊ ਨਹੀਂ ਹੈਗਾ, ਅਤੇ ਉਸਨੂੰ ਜੇ ਆਪਾਂ ਵਿਦ ਛਿਲਕਾ ਲੈਂਦੇ ਹਾਂ, ਇਟਸ ਹੈਲਪਫੁਲ, ਇਸ ਫੁੱਲ ਆਫ ਫਾਈਬਰਸ। ਸੇਮ ਵੀ ਆਪਾਂ ਜੇ ਪੀਅਰ ਖਾ ਰਹੇ ਹਾਂ, ਬੇਰੀਜ਼ ਖਾ ਰਹੇ ਹਾਂ, ਸਾਰੀਆਂ ਨੂੰ ਸਾਨੂੰ ਜਿਹੜਾ ਵਿਦ ਛਿਲਕਾ ਲੈਣਾ ਚਾਹੀਦਾ, ਸੋ ਦੈਟ ਐਡਸ ਆਰ ਮੋਰ ਫਾਈਬਰ, ਅਤੇ ਸਾਡਾ ਗੱਟ ਜਿਹੜਾ ਉਹ ਕਲੀਅਰ ਰਹੇ, ਸਾਫ਼ ਰਹੇ, ਤਾਂ ਕਿ ਫਿਰ ਸਾਨੂੰ ਕਬਜ਼ੀ ਵਰਗੀਆਂ ਕੰਡੀਸ਼ਨਸ ਵੱਲ ਨੂੰ ਨਾ ਜਾਣਾ ਪਵੇ। ਆਪਾਂ ਫਰੂਟਸ ਦੀ ਗੱਲ ਕੀਤੀ ਜੈਸਮੀਨ, ਸੋ ਵਟ ਇਜ਼ ਰਿਕਮੈਂਡਡ ਕਿ ਕਿੰਨੀਆਂ ਕੁ ਫਰੂਟਸ ਵੈਜੀਟੇਬਲ ਸਰਵਿੰਗਸ ਹੋਣੀਆਂ ਚਾਹੀਦੀਆਂ ਹੈਗੀਆਂ, ਇਫ ਯੂ ਆਰ ਟਾਕਿੰਗ ਅਬਾਊਟ ਮੇਲ ਐਂਡ ਫੀਮੇਲ ਪੇਸ਼ੈਂਟਸ? ਯਾ, ਸੋ ਇੱਕ ਸਟੱਡੀ ਸੀਗਾ, ਅਤੇ ਉਹ ਜਿਹੜੀ ਕਨੇਡੀਅਨ ਸਟੱਡੀ ਹੈਗਾ ਆਪਣੇ ਕਨੇਡੀਅਨ ਟਰੱਕ ਡਰਾਈਵਰਸ ਬਾਰੇ, ਅਤੇ ਉਹ ਸ਼ੋ ਹੁੰਦਾ ਆ ਵੀ ਓਵਰ 70%, 70% ਤੋਂ ਜ਼ਿਆਦਾ ਜਿਹੜੇ ਟਰੱਕ ਡਰਾਈਵਰਸ ਹੈਗੇ ਆ, ਉਹ ਇਨਫ ਫਰੂਟਸ ਐਂਡ ਵੈਜੀਟੇਬਲਸ ਨਹੀਂ ਖਾਂਦੇ। ਹਾਂਜੀ, ਐਂਡ ਸਾਡੀ ਜਿਹੜੀ ਸਰਵਿੰਗਸ ਹੈਗੀਆਂ ਆ, ਯੂਜਲੀ ਉਹ ਰਿਪੋਰਟ ਹੁੰਦਾ ਆ ਵੀ ਉਹ ਲੈਸ ਦੈਨ 5 ਸਰਵਿੰਗਸ ਖਾਂਦੇ ਆ, ਵੇਅਰ ਐਸ ਸਾਨੂੰ 8-10 ਖਾਣੀਆਂ ਚਾਹੀਦੀਆਂ। ਅਤੇ ਉਹਦੇ ਵਿੱਚ ਕੁਛ ਬੈਰੀਅਰਸ ਵੀ ਹੈਗੀਆਂ, ਅਸੀਂ ਪਿਛਲੀ ਵਾਰੀ ਆਪਾਂ ਵੀ ਗੱਲ ਕੀਤਾ ਸੀਗਾ ਵੀ ਸਪੈਸ਼ਲੀ ਜਿਹੜੇ ਲੌਂਗ ਹਾਲ ਜਿਹੜੇ ਹੈਗੇ ਆ, ਵਾਂਸ ਉਹ ਬੋਰਡਰ ਟੱਪ ਜਾਂਦੇ ਆ, ਦੇ ਕੈਂਟ ਟੇਕ ਫਰੂਟਸ ਐਂਡ ਵੈਜੀਟੇਬਲਸ ਅਕ੍ਰੋਸ ਦ ਬੋਰਡਰ। ਸੋ ਉਹ ਇੱਕ ਕਾਫੀ ਬੈਰੀਅਰ ਹੋ ਜਾਂਦਾ ਵੀ ਅਸੀਂ ਕਿਵੇਂ ਲੈ ਕੇ ਜਾਈਏ, ਆਪਾਂ ਇਹੋ ਜਿਹਾ ਕੁਛ ਲੈ ਕੇ ਜਾ ਸਕਦੇ ਜਿਹੜਾ ਆਪਾਂ ਬੋਰਡਰ ਤੋਂ ਪਾਸ ਕਰ ਸਕਦੇ ਹਾਂ। ਸੋ ਵਟਸ ਅ ਸਲੂਸ਼ਨ ਦੈਟ? ਉਸ ਦੇ ਅੰਦਰ ਮੇਨਲੀ ਇਫ ਯੂ ਜਸਟ ਕ੍ਰੋਸ ਦ ਬੋਰਡਰ, ਤਾਂ ਆਪਣਾ ਇਹ ਖਿਆਲ ਰੱਖੋ ਵੀ ਜਿਵੇਂ ਆਪਾਂ ਯੂ ਐਸ ਸੀ ਗਏ ਹਾਂ,
ਤਾਂ ਬਿਫੋਰ ਵੀ ਰੀਅਲੀ ਗੋਇੰਗ ਟੂ ਹਾਈਵੇ, ਕਿਉਂਕਿ ਹਾਈਵੇ ਦੇ ਉੱਤੇ ਸਾਨੂੰ ਫੂਡ ਸਟੋਰ ਵਗੈਰਾ ਨਹੀਂ ਮਿਲਦੇ, ਯਸ ਟਰੱਕ ਸਟੋਪਸ ਮਿਲਦੇ, ਕਈ ਵਾਰੀ ਟਰੱਕ ਸਟੋਪਸ ਉੱਤੇ ਆਪਸ਼ਨਸ ਹੁੰਦੀਆਂ, ਘੱਟ ਵੈਜੀਟੇਬਲਸ ਐਂਡ ਫਰੂਟਸ ਮਿਲ ਜਾਂਦੇ ਹੈਗੇ ਨੇ, ਬਟ ਆਪਾਂ ਆਪਣੇ ਰੂਟ 'ਤੇ ਚੜ੍ਹਨ ਤੋਂ ਪਹਿਲਾਂ ਹੀ ਜੇ ਸਾਨੂੰ ਮੈਨੂੰ ਪਤਾ ਇਹੀ ਮੇਰਾ ਰੂਟ ਆ, ਦਿਸ ਇਜ਼ ਆਈ ਆਲਵੇਜ਼ ਗੋ ਟੂ ਕੈਲੀਫੋਰਨੀਆ ਓਨਲੀ, ਤਾਂ ਮੈਨੂੰ ਪਤਾ ਹੈ ਵੀ ਮੇਰੇ ਕੋਲ ਰਾਹ ਦੇ ਵਿੱਚ ਕੋਈ ਨਾ ਕੋਈ ਵੱਡਾ ਫੂਡ ਮਾਰਟ ਜਾਂ ਮਾਲ ਜਾਂ ਸਟੋਰ ਕੁਛ ਨਾ ਕੁਛ ਆਊਗਾ ਜਿੱਥੇ ਮੇਰੇ ਕੋਲ ਟਰੱਕ ਸਟਾਪ ਜਾਂ ਟਰੱਕ ਪਾਰਕ ਕਰਨ ਨੂੰ ਜਗ੍ਹਾ ਵੀ ਹੋਊਗੀ, ਉੱਥੋਂ ਮੈਂ ਆਪਣਾ ਟਰੱਕ ਨੂੰ ਲੋਡ ਕਰ ਲਵਾਂ, ਆਪਣੀ ਡਿਜ਼ਾਇਰਡ ਫਰੂਟਸ ਖਰੀਦ ਲਵਾਂ, ਆਪਣੇ ਜਿੰਨੇ ਵੀ ਫਰੂਟ ਮੈਨੂੰ ਚਾਹੀਦੇ ਹੈਗੇ, ਐਂਡ ਆਲਵੇਜ਼ ਟ੍ਰਾਈ ਟੂ ਪਿਕ ਵਰਾਇਟੀ ਆਫ ਫਰੂਟਸ, ਜਿੰਨੇ ਜ਼ਿਆਦਾ ਫਰੂਟਸ ਅਤੇ ਵੈਜੀਟੇਬਲਸ ਤੁਸੀਂ ਆਪਣੀ ਖੁਰਾਕ 'ਚ ਰੱਖ ਸਕਦੇ ਹੋ, ਜ਼ਿਆਦਾਤਰ ਜੈਸਲੀਨ ਵੈਨ ਆਈ ਹੇਅਰ ਕਿ ਤੁਹਾਡੇ ਹਸਬੈਂਡ ਲੈ ਕੇ ਕੀ ਜਾਂਦੇ ਨੇ ਜਾਂ ਤੁਸੀਂ ਪੈਕ ਕੀ ਕਰਦੇ ਹੈਗੇ ਹੋ, ਜੀ ਮੈਂ ਰੋਟੀਆਂ ਪੈਕ ਕਰਦੀ ਹਾਂ, ਦੋ ਤਿੰਨ ਸਬਜ਼ੀਆਂ ਪੈਕ ਕਰਦੀ ਹੈਗੀ ਹਾਂ, ਮੈਂ ਚਨੇ ਰੱਖ ਦਿੰਦੀ ਹੈਗੀ ਹਾਂ, ਜਾਂ ਫਿਰ ਮੈਂ ਮਿਕਸਚਰ ਰੱਖ ਦਿੰਦੀ ਹੈਗੀ ਹਾਂ, ਮੈਂ ਬਦਾਮ ਰੱਖ ਦਿੰਦੀ ਹੈਗੀ ਹਾਂ, ਅਤੇ ਇਹ ਰੋਜ਼ ਸਵੇਰੇ ਬ੍ਰੈਕਫਾਸਟ ਦੇ ਵਿੱਚ ਕੌਫੀ ਲੈ ਲੈਂਦੇ ਆ, ਬੇਗਲ ਲੈ ਲੈਂਦੇ ਆ, ਮਫਨ ਲੈ ਲੈਂਦੇ ਆ, ਸੋ ਦਿਸ ਇਜ਼ ਹਾਓ ਵਟ ਵੀ ਨੋਰਮਲੀ ਹੇਅਰ, ਬਟ ਦਿਸ ਇਜ਼ ਨੋਟ ਹੈਲਦੀ ਈਟਿੰਗ, ਬਹੁਤ ਜ਼ਿਆਦਾ ਦਾਲਾਂ ਸਬਜ਼ੀਆਂ ਵੀ ਸਾਨੂੰ ਇਨ ਲਾਰਜ ਕੁਆਂਟਿਟੀ ਨਹੀਂ ਪੈਕ ਕਰਨੀਆਂ ਚਾਹੀਦੀਆਂ ਹੈਗੀਆਂ, ਐਵਰੀ ਡੇ ਵਾਸਤੇ ਜੇ ਇੱਕ ਰੋਟੀ ਜਾਂ ਦੋ ਰੋਟੀਆਂ ਵੀ ਅਸੀਂ ਰੱਖਦੇ ਹਾਂ, ਇੱਕ ਕਟੋਰੀ ਦਾਲ ਜਾਂ ਸਬਜ਼ੀ ਰੱਖਦੇ ਹੈਗੇ ਹਾਂ, ਅਤੇ ਉਸ ਦੇ ਨਾਲ ਪ੍ਰੋਟੀਨ ਅਤੇ ਸੈਲਡ ਅਤੇ ਸਬਜ਼ੀਆਂ ਜ਼ਿਆਦਾ ਰੱਖਦੇ ਹੈਗੇ ਹਾਂ, ਤਾਂ ਦੋਜ਼ ਆਰ ਬੈਟਰ ਆਪਸ਼ਨ, ਜਿਸ ਨਾਲ ਕਿ ਟਰੱਕਰ ਜਾਂ ਜਿਹੜੇ ਵੀ ਲੌਂਗ ਸਿਟਿੰਗ ਕਰਦੇ ਹੈਗੇ ਨੇ ਉਹਨਾਂ ਦਾ ਵੇਟ ਵੀ ਮੇਨਟੇਨ ਰਹਿੰਦਾ, ਪੇਟ ਵੀ ਮੇਨਟੇਨ ਰਹਿੰਦਾ, ਅਤੇ ਓਵਰਆਲ ਹੈਲਥ ਵੀ ਜਿਹੜੀ ਉਹ ਸਹੀ ਰਹਿੰਦੀ ਆ। ਸੋ ਸਾਨੂੰ ਪਤਾ ਹੈਗਾ ਵੀ ਜਿਹੜੇ ਫਰੂਟਸ ਐਂਡ ਵੈਜੀਟੇਬਲਸ ਇੱਕ ਤਾਂ ਕੈਲੋਰੀਜ਼ ਘੱਟ ਹੈਗੀਆਂ ਆ, ਹਾਂਜੀ ਸ਼ੂਗਰ ਘੱਟ ਹੈਗੀ ਆ, ਫਾਈਬਰ ਦਾ ਸੋਰਸ ਹੈਗਾ ਆ, ਬਟ ਆਲਸੋ ਇਹਦੇ ਵਿੱਚ ਬਹੁਤ ਇੰਪੋਰਟੈਂਟ ਐਂਟੀ ਇਨਫਲੈਮੇਟੋਰੀ, ਐਂਟੀ ਆਕਸੀਡੈਂਟਸ ਹੈਗੀਆਂ ਆ, ਕੈਮੀਕਲਸ ਹੈਗੀਆਂ ਜਿਹੜੀ ਸਾਡੇ ਹਾਰਟ ਡਿਜ਼ੀਜ਼ ਨੂੰ ਪ੍ਰਿਵੈਂਟ ਕਰਦੀਆਂ ਹੈਗੀਆਂ, ਸੋ ਇਟਸ ਰੀਅਲੀ ਇੰਪੋਰਟੈਂਟ। ਕਈ ਵਾਰੀ ਇਹ ਹੁੰਦਾ ਹੈ ਵੀ ਲੌਂਗ ਹਾਲ 'ਤੇ ਆਪਾਂ ਕੀ ਕਰੀਏ ਵੀ ਜੋ ਸ਼ੋਰਟ ਤੁਸੀਂ ਲੋਕਲ ਚਲਾਉਂਦੇ ਹੈਗੇ ਆ, then you can pack, mm-hmm. right? And jee assi apne meals nu pack kariye, do snack horn, ek lunch hove, then assi jaade apa fir unhealthy choices da wal jande nahi hage, vi eh nahi sanu temptation hage vi assi apa McDonald's la liye raat ja apa sab la liye ja this and that la liye, je sade cold food hove ek ta assi time nal khavange, ek assi healthy khavange, jee assi long haul te ja rahe hage ha, yes, before you go on your route, chahe tuhanu thode early torna pave, because again it's a lifestyle hai ga, right? Plan karo, sometimes tusi border tapde ha, there are very large Walmarts, jade vade complex vich tusi truck khada sakde ha, unnu rakhna kivein hai ga, so obviously apan bahar nahi cheezan rakh sakde idda diyan cheezan, so what can we do? Maybe getting a small fridge in the truck usually hunda hai ga, every truck jehde ki long route te jande ne, they usually have a fridge, microwave, right, and even tiny little stove as well. Okay, so apa truck stops to coffee lain di jagah apni khud di cha banaiye, it's much healthier than having a tea, ne fir apa sade jadon apa truck stop to kuch lain di koshish karde ha, jadon apa coffee lende ha ta temptation hundi ha vi chal main aa naal bagel pya ya muffin pya ya cookie pai ya eh vi main le lawa, so temptation vi ghat jandi because it's not in front of you. Naal di naal we were talking about one more thing about truck stops, is ਕਈ ਵਾਰੀ ਟਰੱਕ ਸਟਾਪਸ ਦੇ ਉੱਤੇ ਵੱਡੇ ਵੱਡੇ ਸਾਈਨ ਲੱਗੇ ਹੁੰਦੇ ਆ, ਆਲ ਯੂ ਕੈਨ ਈਟ ਬਫੇ, ਉਹ ਵੀ ਸਾਨੂੰ ਬਹੁਤ ਅਟਰੈਕਟ ਕਰਦੇ ਹੈਗੇ ਆ ਵੀ ਓਕੇ ਫਾਈਨ ਯੂ ਨੋ, ਬਟ ਅੱਜ ਮੇਰਾ ਜੀ ਨਹੀਂ ਕਰਦਾ ਰੋਟੀ ਖਾਣ ਨੂੰ, ਲੈਟ ਮੀ ਜਸਟ ਗੋ ਈਟ ਯੂ ਨੋ ਵਟ ਐਵਰ ਇਜ਼ ਦੇਅਰ, ਸੋ ਉੱਥੇ ਵੀ ਵੀ ਟੈਂਡ ਟੂ ਈਟ ਮੋਰ ਬਿਕੋਜ਼ ਸਾਨੂੰ ਲੱਗਦਾ ਆਲ ਆਈ ਕੈਨ ਈਟ, ਬਟ ਆਲ ਆਈ ਕੈਨ ਈਟ ਡਜ਼ਨਟ ਮੀਨ ਵਟ ਐਵਰ ਇਜ਼ ਦੇਅਰ ਯੂ ਈਟ, ਰਾਈਟ? ਠੀਕ ਹੈ ਜੀ, ਉੱਥੇ ਆਪਾਂ ਜਾ ਕੇ ਇਹ ਦੇਖਣਾ ਵੀ ਵਟ ਇਜ਼ ਹੈਲਦੀ ਫੋਰ ਮੀ ਟੂ ਈਟ, ਐਜ ਮਚ ਐਜ ਆਈ ਵਾਂਟ, ਬਟ ਵਟ ਇਜ਼ ਹੈਲਦੀ ਆਪਸ਼ਨਸ ਟੂ ਈਟ, ਸੋ ਉਹਦੇ ਵਿੱਚ ਯੈਸ ਵੀ ਹੈਵ ਟੂ ਪੇ ਅਟੈਨਸ਼ਨ ਟੂ ਸਰਵ ਸਟੀਮਡ ਫਰੂਟਸ ਐਂਡ ਵੈਜੀਟੇਬਲਸ, ਸੈਲਡਸ ਕਿੰਨੀਆਂ ਕੁ ਪਈਆਂ ਹੈਗੀਆਂ, ਵੱਧ ਤੋਂ ਵੱਧ ਤੁਹਾਡੀ ਪਲੇਟ ਉਹਦੇ ਨਾਲ ਭਰਨੀ ਚਾਹੀਦੀ ਆ, ਫਿਰ ਬਾਕੀ ਤੁਸੀਂ ਤੁਰ ਕੇ ਦੇਖੋ ਉਹਦੇ ਅੰਦਰ ਪ੍ਰੋਟੀਨ ਜਿਹੜਾ ਆ ਉਹਦੀ ਸੋਰਸ ਕੀ ਹੈਗੀ ਆ ਜਿਹੜੀ ਤੁਸੀਂ ਲੈ ਸਕਦੇ ਹੈਗੇ ਹੋ, ਸੋ ਫਿਰ ਆਪਣਾ 1/4 ਜਿਹੜਾ ਆ ਤੁਹਾਡੀ ਪਲੇਟ ਪ੍ਰੋਟੀਨ ਨਾਲ ਭਰੀ ਹੋਣੀ ਚਾਹੀਦੀ ਹੈ, ਐਂਡ ਦੈਨ 1/4 ਇਜ਼ ਦਾ ਕਾਰਬਸ, ਉਹ ਚਾਹੇ ਤੁਹਾਡੀਆਂ ਬ੍ਰੈਡਸ ਹੈਗੀਆਂ, ਪਾਸਤਾਜ਼ ਜਾਂ ਪੋਟੇਟੋਜ਼ ਹੈਗੀਆਂ, ਕੁਛ ਵੀ ਹੈਗਾ, ਉਹ 1/4 ਹੋਣਾ ਚਾਹੀਦਾ, ਅੱਧੇ ਤੋਂ ਜ਼ਿਆਦਾ ਪਲੇਟ ਤੁਹਾਡੀ ਸੈਲਡ ਹੋਣੀ ਚਾਹੀਦੀ ਹੈ, ਐਂਡ ਦੈਨ ਯੂ ਕੈਨ ਗੋ ਫੋਰ ਸੈਕਿੰਡ ਸਰਵਿੰਗ ਐਜ਼ ਵੈਲ, ਪਰ ਇਹ ਨਹੀਂ ਆ ਵੀ ਪਹਿਲਾਂ ਅਸੀਂ ਸਾਰਾ ਢਿੱਡ ਆਪਾਂ ਬ੍ਰੈਡ ਨਾਲ, ਪਾਸਤੇ ਨਾਲ, ਕ੍ਰੀਮ ਚੀਜ਼, ਇਸ ਬਹੁਤ ਕੁਛ ਇਹੋ ਜਿਹਾ ਪਿਆ ਹੁੰਦਾ ਜਿਹੜਾ ਆਪਾਂ, ਯੈਸ ਜਦੋਂ ਸਾਨੂੰ ਭੁੱਖ ਲੱਗੀ ਹੁੰਦੀ ਹੈ, ਜਦੋਂ ਅਸੀਂ ਕ੍ਰੈਸ਼ਡ ਹੁੰਦੇ ਹਾਂ, ਉਦੋਂ ਸਾਨੂੰ ਸਾਡੀ ਬਾਡੀ ਦੀ ਡਿਜ਼ਾਇਰ ਜਿਹੜੀ ਉਹ ਇਹ ਸਭ ਚੀਜ਼ਾਂ ਹੁੰਦੀਆਂ ਹੈਗੀਆਂ, ਸੋ ਦੈਟ ਇਜ਼ ਆਲਸੋ ਅਨਦਰ ਮੇਨ ਥਿੰਗ ਦੈਟ ਵੀ ਨੀਡ ਟੂ ਪੇ ਅਟੈਂਸ਼ਨ ਟੂ, ਐਂਡ ਇਹਦੇ ਵਿੱਚ ਐਫਰਟ ਯੂ ਨੀਡ ਟੂ ਪੁੱਟ ਇਨ ਅ ਬਿਟ ਆਫ ਐਫਰਟ, ਕਿ ਵੀ ਆਪਣੇ ਜੀ ਕਰਦਾ ਹੈਗਾ ਵੀ, ਇੱਕ ਤਾਂ ਆਪਾਂ ਸੇਮ ਫੂਡ ਲਗਾਤਾਰ ਜੇ ਖਾਈਏ ਉਹ ਵੀ ਬੋਰਿੰਗ ਹੁੰਦਾ, ਸਾਡੀ ਬਾਡੀ ਨੂੰ ਵਰਾਇਟੀ ਨਹੀਂ ਮਿਲਦੀ, ਐਂਡ ਵੀ ਅੰਡਰਸਟੈਂਡ ਦੈਟ, ਸੋ ਇੱਕ ਤਾਂ ਟ੍ਰਾਈ ਟੂ ਚੂਜ਼ ਅ ਵਰਾਇਟੀ ਆਫ ਥਿੰਗਸ, ਐਂਡ ਇਹ ਵੀ ਹੈਗਾ ਆ ਵੀ ਸਾਡੇ ਇੱਕ ਮਿਸਕਨਸੈਪਸ਼ਨ ਹੈਗਾ ਐਸਪੈਸ਼ਲੀ ਇਨ ਮੇਲਸ ਟੂ, ਰਾਈਟ? ਕਿਉਂਕਿ ਫੋਰ ਮੈਨ ਇਟਸ ਈਜ਼ੀਅਰ ਟੂ ਲੂਜ਼ ਵੇਟ ਬਿਕੋਜ਼ ਜ਼ਿਆਦਾ ਮਸਲ ਮਾਸ ਹੈਗਾ ਦੈਨ ਫੀਮੇਲਸ, ਵੀ ਨੋ ਦੈਟ, ਬਟ
ਇੱਕ ਮਿਸਕਨਸੈਪਸ਼ਨ ਹੈਗਾ ਵੀ ਮੈਂ ਜੋ ਮਰਜ਼ੀ ਖਾਵਾਂ ਪਰ ਮੈਂ ਜਿਮ ਜਾਣਾ ਆਈ ਗੋ ਟੂ ਦ ਜਿਮ ਟਵਾਈਸ ਅ ਵੀਕ ਰਾਈਟ ਐਂਡ ਰੀਅਲੀ ਜਿਹੜਾ ਸਾਡਾ ਬਾਡੀ ਦਾ ਜਿਹੜਾ ਕੰਪੋਜੀਸ਼ਨ ਹੈਗਾ ਆ ਮੋਸਟਲੀ ਜਿਹੜਾ ਤੁਹਾਨੂੰ ਫਰਕ ਪਊਗਾ ਇਜ਼ 80% or 90% ਇਜ਼ ਵਟ ਵੀ ਈਟ ਰਾਈਟ ਜਿਹੜਾ ਜਿਮ ਜਾਣਾ ਹੈਗਾ ਸਟਰੈਂਥਨਿੰਗ ਹਾਂ ਤੁਹਾਡੀ ਕੈਲੋਰੀਜ਼ ਬਰਨ ਹੁੰਦੀਆਂ ਆ ਬਟ ਲੈਟਸ ਲੁੱਕ ਐਟ ਦ ਕੁਆਲਿਟੀ ਆਫ ਨਿਊਟ੍ਰੀਸ਼ਨ ਕਿਉਂਕਿ ਸਾਨੂੰ ਪਤਾ ਇਟਸ ਨੋਟ ਓਨਲੀ ਦ ਵੇਟ ਬਟ ਜਿਹੜਾ ਸਾਡਾ ਓਵਰਆਲ ਆਪਾਂ ਹੈਲਥ ਨਿਊਟ੍ਰੀਸ਼ਨ ਬਾਡੀ ਨੂੰ ਚਾਹੀਦੀ ਆ ਉਹ ਵਾਸਤੇ ਕਾਫੀ ਇੰਪੋਰਟੈਂਟ ਹੈਗਾ ਜੇ ਤੁਸੀਂ ਆਪਣਾ ਕੰਮ ਕਾਰ ਕਰ ਰਹੇ ਹੈਗੇ ਆ we have to fuel our body accordingly right so that's very important so as long as we are not high cholesterol patients sadi khuraak de andar zyada nuts hone chahide fruits hone chahide vegetables hone chahide dairy products hone chahide te protein hona chahida fiber hona chahida less carb hone chahide right so if we keep it like this then apa yes sanu is good to go for gym to strengthen our muscles and to make our body look good par dooje passe systemic health issues nu apa eh sab cheezan rakh ke hi control kar sakde na ki unhealthy eating and going to gym ਇਹਨੀਆਂ ਵੀ ਮੈਂ ਫਰਾਈਆਂ ਖਾ ਲਈਆਂ ਅਤੇ ਮੈਸ਼ ਪੋਟੇਟੋਜ਼ ਖਾ ਲਏ ਐਂਡ ਆਲ ਦੈਟ ਐਂਡ ਆਏ ਅਤੇ ਮੈਂ ਤਾਂ ਅੱਜ ਜਿਮ ਜਾ ਕੇ ਉਹਨੂੰ ਬਰਨ ਹੀ ਕਰ ਲੈਣਾ ਹੈ ਸੋ ਇਟਸ ਨਾਟ ਗੋਨਾ ਵਰਕ ਲਾਈਕ ਦੈਟ ਸੋ ਇਸ ਕਰਕੇ ਜਿਹੜੇ ਐਂਟੀ ਆਕਸੀਡੈਂਟਸ ਹੋ ਗਏ ਜਿਹੜੇ ਆਪਾਂ ਗੱਲ ਕਰਦੇ ਹੈਗੇ ਹਾਂ ਫਰੂਟਸ ਐਂਡ ਬੇਰੀਜ਼ ਐਂਡ ਇਹ ਸਾਰੇ ਜਿਹੜੇ ਨਟਸ ਦੀ ਗੱਲ ਕਰਦੇ ਇਹ ਸਾਰੇ ਐਡ ਕਰਨੇ ਖੁਰਾਕ ਦੇ ਅੰਦਰ ਜ਼ਰੂਰੀ ਹੈਗੇ ਨੇ ਓਨਲੀ ਦੈਨ ਯੂਅਰ ਬਾਡੀ ਹੈਵ ਅ ਬੈਲੈਂਸ ਡਾਇਟ ਅਨਦਰ ਥਿੰਗ ਇਜ਼ ਦੈਟ ਹਾਈਡਰੇਸ਼ਨ ਆਫ ਦ ਬਾਡੀ ਇਜ਼ ਵੈਰੀ ਵੈਰੀ ਇੰਪੋਰਟੈਂਟ ਵਾਟਰ ਇਨਟੇਕ ਜ਼ਿਆਦਾਤਰ ਟਰੱਕਰਸ ਇੱਕ ਹੋਰ ਗਲਤੀ ਕਰਦੇ ਹੈਗੇ ਨੇ ਵੀ ਉਹ ਪਾਣੀ ਨੂੰ ਘੱਟ ਪੀਣ ਦੀ ਕੋਸ਼ਿਸ਼ ਕਰਦੇ ਆ ਵੀ ਉਹਨਾਂ ਨੂੰ ਬਾਰ ਬਾਰ ਰੁਕਣਾ ਨਾ ਪਵੇ ਯੂਰਿਨ ਨਾ ਜਾਣਾ ਪਵੇ ਜਾਂ ਫਿਰ ਸਟੂਲ ਨਾ ਜਾਣਾ ਪਵੇ ਉਸ ਕਰਕੇ ਮੈਂ ਖਾਣਾ ਵੀ ਕੋਸ਼ਿਸ਼ ਕਰਦਾ ਵਾਂ ਵੀ ਮੈਂ ਘੱਟ ਲਵਾਂ ਅਤੇ ਜਦੋਂ ਮੈਨੂੰ ਪਤਾ ਹੈਗਾ ਵੀ ਨੈਕਸਟ ਸਟਾਪ ਆਉਣ ਵਾਲਾ ਜਾਂ ਮੈਂ ਉੱਥੇ ਰੁਕਣਾ ਹੈਗਾ ਦੈਟਸ ਵੈਨ ਆਈ ਟ੍ਰਾਈ ਟੂ ਟੇਕ ਮਾਈ ਮੀਲ ਜਾਂ ਡਰਿੰਕ ਸੋ ਇਹ ਇੱਕ ਗਲਤ ਕਾਨਸੈਪਟ ਹੈਗਾ ਆਪਣੇ ਜਿਹੜੀ ਵਾਟਰ ਇਨਟੇਕ ਆ ਪ੍ਰੋਪਰ ਹਾਈਡਰੇਸ਼ਨ ਜਿਹੜੀ ਆ ਉਹ ਰੱਖਣੀ ਜ਼ਰੂਰੀ ਹੈਗੀ ਆ ਰਾਦਰ ਹੈਵਿੰਗ ਔਰ ਸਪੈਸ਼ਲੀ ਜੇ ਆਪਾਂ ਆਪਣੇ ਆਪ ਨੂੰ ਜਾਗਦੇ ਰੱਖਣ ਵਾਸਤੇ ਚਾਹ ਕਾਫੀ ਦੀ ਕੰਜਮਪਸ਼ਨ ਜ਼ਿਆਦਾ ਕਰਦੇ ਹਾਂ ਅਤੇ ਉਹ ਆਲਰੇਡੀ ਡੀਹਾਈਡਰੇਟਿੰਗ ਹੁੰਦੀਆਂ ਹੈਗੀਆਂ ਸੋ ਉਹਦੇ ਨਾਲ ਵੀ ਯੂਰਿਨ ਪ੍ਰੋਡਕਸ਼ਨ ਜ਼ਿਆਦਾ ਹੁੰਦੀ ਹੈ ਤਾਂ ਪਾਣੀ ਦੀ ਇਨਟੇਕ ਵਧਾਉਣਾ ਜ਼ਰੂਰੀ ਹੈਗਾ ਨਾ ਕਿ ਡਰ ਕੇ ਘਟਾਉਣਾ ਜ਼ਰੂਰੀ ਹੈਗਾ ਕਿ ਕਿਉਂਕਿ ਮੈਨੂੰ ਯੂਰਿਨ ਬਹੁਤ ਆ ਰਿਹਾ ਹੈਗਾ ਇਸ ਕਰਕੇ ਮੈਂ ਪਾਣੀ ਘੱਟ ਪੀਵਾਂ ਬਿਕੋਜ਼ ਡੀਹਾਈਡਰੇਸ਼ਨ ਇਜ਼ ਅਨਦਰ ਥਿੰਗ ਜਿਸ ਦੇ ਨਾਲ ਕਿ ਕਾਫੀ ਨੁਕਸਾਨ ਜਿਹੜੇ ਉਹ ਸਰੀਰ ਦੇ ਅੰਦਰ ਹੁੰਦੇ ਨੇ ਜਿਸ ਦੇ ਅੰਦਰ ਤੁਹਾਡੇ ਕਿਡਨੀ ਇਸ਼ੂਜ਼ ਹੋ ਸਕਦੇ ਨੇ UTIs ਹੋ ਸਕਦੇ urinary tract infections ਹੋ ਸਕਦੀਆਂ ਐਂਡ ਮੱਚ ਮੋਰ ਸੋ ਇਫ ਵੀ ਕੀਪ ਇਨ ਮਾਇੰਡ ਆਲ ਦੈਟ ਵੀ ਡਿਸਕਸ ਟੂਡੇ ਫਰੋਮ ਟਾਈਮਿੰਗ ਐਂਡ ਫਰੋਮ ਵਟ ਟੂ ਈਟ ਐਂਡ ਵਟ ਟੂ ਐਡ ਮੋਰ ਇਨ ਅਵਰ ਡਾਇਟ ਖੁਰਾਕ ਦੇ ਅੰਦਰ ਮੀਲ ਦੇ ਅੰਦਰ ਸਭ ਤੋਂ ਜ਼ਿਆਦਾ ਕੀ ਹੋਣਾ ਚਾਹੀਦਾ ਅਤੇ ਪ੍ਰੋਟੀਨ ਸੋਰਸਿਸ ਦੀ ਵੀ ਅਸੀਂ ਗੱਲ ਕੀਤੀ ਕੁਝ ਮੀਲ ਪਲਾਨ ਦੀ ਵੀ ਗੱਲ ਕੀਤੀ ਸੋ ਜੇ ਤੁਹਾਨੂੰ ਹੋਰ ਕੋਈ ਮਨ 'ਚ ਸਵਾਲ ਆ ਰਿਹਾ ਹੈਗਾ ਕਿ ਓਕੇ ਮੇਰੀ ਪਰੇਸ਼ਾਨੀ ਇਹ ਹੈਗੀ ਹੈ ਕਿ ਕਈ ਵਾਰੀ ਇਹ ਹੁੰਦਾ ਸਿਚੁਏਸ਼ਨ ਦੇ ਬੇਸ 'ਤੇ ਕਈ ਪੇਸ਼ੈਂਟਸ ਆ ਵੀਗਨਸ ਕਈ ਪੇਸ਼ੈਂਟ ਜਿਹੜੇ ਨੇ ਐਲਰਜਿਕ ਟੂ ਸਰਟਨ ਫੂਡਸ ਸੋ ਜੇ ਇਹੋ ਜਿਹਾ ਕੋਈ ਸਵਾਲ ਤੁਹਾਡੇ ਮਨ 'ਚ ਹੋਵੇ ਵੀ ਮੈਂ ਤਾਂ ਪ੍ਰੋਟੀਨ ਜਾਂ ਇਸ ਸੋਰਸ ਤੋਂ ਤਾਂ ਮੈਂ ਐਲਰਜਿਕ ਹੈਗਾ ਮੈਂ ਵੈਜੀਟੇਰੀਅਨ ਆ ਸੋਇਆ ਮੈਂ ਖਾ ਨਹੀਂ ਸਕਦੀ ਕਿਉਂਕਿ ਮੈਂ ਐਲਰਜਿਕ ਹਾਂ ਤਾਂ ਫਿਰ ਮੇਰੇ ਵਾਸਤੇ ਕੀ ਬਚਦਾ ਹੈਗਾ ਸੋ ਇਫ ਯੂ ਹੈਵ ਸਮ ਕੁਐਸਚਨਸ ਲਾਈਕ ਦੈਟ ਤਾਂ ਫੀਲ ਫਰੀ ਟੂ ਕੰਟੈਕਟ ਆਰ ਟੀਮ ਤੁਸੀਂ ਕਲੀਨਿਕ ਨੂੰ ਕਦੀ ਵੀ ਕੰਟੈਕਟ ਕਰਕੇ ਕਿਸੇ ਵੀ ਤਰ੍ਹਾਂ ਦੇ ਹੈਲਥ ਇਸ਼ੂਜ਼ ਬਾਰੇ ਕੋਈ ਵੀ ਜਾਣਕਾਰੀ ਚਾਹੁੰਦੇ ਹੋ ਤਾਂ ਸਕਰੀਨ 'ਤੇ ਆ ਰਹੇ ਨੰਬਰਾਂ 'ਤੇ ਤੁਸੀਂ ਸਾਡਾ ਸੰਪਰਕ ਕਰ ਸਕਦੇ ਹੋ ਜਿਵੇਂ ਇਨੀਸ਼ਲੀ ਜਸਲੀਨ ਹੋਰ ਨੇ ਦੱਸਿਆ ਕਿ ਸੁਜੋਕ ਹੋਮਿਓ ਕਲੀਨਿਕ ਇੱਕ ਵਾਕ ਇਨ ਕਲੀਨਿਕ ਹੈਗਾ ਜਿਹੜਾ ਕਿ ਮਲਟੀਡਿਸਿਪਲਿਨਰੀ ਕਲੀਨਿਕ ਹੈ ਅਲੱਗ ਅਲੱਗ ਹੈਲਥ ਪ੍ਰੋਫੈਸ਼ਨਲਸ ਇੱਕ ਛੱਤ ਦੇ ਥੱਲੇ ਇਕੱਠੇ ਕੰਮ ਕਰਕੇ ਤੁਹਾਡੇ ਸਰੀਰ ਲਈ ਸੋ ਦੈਟ ਜੇ ਤੁਹਾਡੀ ਫਿਜ਼ੀਕਲ ਨੀਡਸ ਹੈਗੀਆਂ ਸਿਸਟੈਮਿਕ ਹੈਲਥ ਇਸ਼ੂਜ਼ ਦੀਆਂ ਨੀਡਸ ਹੈਗੀਆਂ ਤਾਂ ਅਸੀਂ ਉਹਨਾਂ ਨੂੰ ਇਨਕਾਰਪੋਰੇਟ ਕਰਕੇ ਤੁਹਾਨੂੰ ਜਿਹੜਾ ਨੌਬਰ ਨਾ ਕਰ ਸਕਦੇ ਹੋਈਏ ਇਸ ਲਈ ਤੁਸੀਂ ਕਲੀਨਿਕ ਦਾ ਸੰਪਰਕ ਜਾਂ ਫਿਰ ਤੁਸੀਂ ਕਲੀਨਿਕ ਵਾਕਇਨ ਕਰ ਸਕਦੇ ਹੋ ਐਟ 145 ਕਲੈਰੈਂਸ ਸਟਰੀਟ ਯੂਨਿਟ ਨੰਬਰ 26 ਸਾਡਾ ਨੰਬਰ ਟੂ ਕਾਲ 6478562516 ਆਸ ਕਰਦੇ ਹਾਂ ਕਿ ਅੱਜ ਦਾ ਪ੍ਰੋਗਰਾਮ ਤੁਹਾਨੂੰ ਚੰਗਾ ਲੱਗਾ ਹੋਵੇਗਾ ਕੀਪ ਵਾਚਿੰਗ ਸੁਖਦਾ ਸਾਹਿਬ ਬਹੁਤ ਬਹੁਤ ਧੰਨਵਾਦ